आप लेके हम इनसे बात कर रहे हैं, आपसे बाद में बात कर लेंगे। आप लोग मीडिया का और आपसे बात अलग अलग होती है। एक मिनट, ये नहीं है, आप लेके हम इनसे बात कर रहे हैं, आपसे बाद में बात कर लेंगे। आप लोग मीडिया का और आपसे बात अलग अलग होती है। और चेक चेक कर लीजिए, मैं तुम्हें कल भी दस्या थोड़ा भी मुआवजा सीधा खाते जाऊंगा, ताही डिटेल वगैरह सर लेके गए ना तुम उधर खाते जा जाओ। बाकी पीएम रिपोर्ट तो एफआईआर रेफर करके कल भी देते सी, आज दोबारा दे देंगे तो पीएम रिपोर्ट लगवा रहे। वो तो मैं बोल रहा हूँ कि पैसे में ट्रांसफर होता है क्या, उसमें चेक नहीं मिलता, अभी रिपोर्ट जाती है और अब संभवतः एक दिन बाद ट्रांसफर हो जाएगा। हाँ सर, सानू पीएम रिपोर्ट वाईफाई रिपोर्ट और चेक चेक नहीं जी, मैं तुम्हें कल भी दसिया थोड़ा भी मुआवजा सीधा खाते जाऊंगा, ताही डिटेल वगैरह सर लेके गए ना तुम उधर खाते जा जाऊंगा। बाकी पीएम रिपोर्ट तो एफआईआर रेफर करके कल भी देते सी, आज दोबारा दे देंगे तो पीएम रिपोर्ट लगवा रहे। मैं कहना मतलब शुरू करो जी, जेडे नाल होर लोग आ केसेंस का, तो पहला पहला सानू पीएम रिपोर्ट और थोड़े को आजो तो शुरू कराओ। देखिए थोड़े को आ रही है, मैं इतनी हूँ, मैं जी मैं इतनी हूँ, मैं कहते चलते हैं। हाँ जी संस्कार दे। देखिए मैं हूँ यहाँ पर, जो हमने घोषणा की है वहाँ पे हमारे उच्चाधिकारी द्वारा, वो तो मैं बोल रहा हूँ कि पैसे में ट्रांसफर होता है क्या, उसमें चेक नहीं मिलता, अभी रिपोर्ट जाती है और अब संभवतः एक दिन बाद ट्रांसफर हो जाएगा। नहीं अब आरटीजीएस, टोटल आरटीजीएस होता है, सारी डिटेल सब ले ली, आधार कार्ड सब ले लिया। ਵੀ ਉਹ ਤੁਹਾਡੀ ਗੱਲ ਠੀਕ ਹੈ, ਟੈਕਨੀਕਲ ਤੌਰ 'ਤੇ ਉਹ ਖਾਤੇ 'ਚ ਆਊਗੀ, ਪਰ ਜਿਹੜੀ ਐਫ ਆਈ ਆਰ ਰਿਪੋਰਟ ਆ ਤੇ ਜਿਹੜੀ ਪੋਸਟਮਾਰਟਮ ਪਬਲਿਕਲੀ ਵੀ ਹੈ, ਇੱਕ ਇੱਕ ਵਿਅਕਤੀ ਕੋ ਦੀ ਹੈ ਵਹਾਂ ਪਰ, ਕੱਲ ਮੀਡੀਆ ਸਾਹਮਣੇ ਦਿੱਤੀ ਹੈ, ਮੀਡੀਆ ਦੇ ਮੁੰਡੇ ਜੋ ਸਭ ਕੋ ਦੀ ਹੈ ਕਾਪੀ ਭਾਈ, ਸਭ ਲੋਕਾਂ ਨੇ ਪੜ੍ਹੀ ਹੈ, ਉਹ ਤਾਂ ਇੰਟਰਨੈਟ ਸਭ ਨੇ ਤਾਂ ਇੰਟਰਨੈਸ਼ਨਲ ਮੀਡੀਆ ਪਰ ਚੱਲ, ਹਾਂ ਸਭ ਲੋਕ ਚੱਲ ਰਹੀ ਹੈ, ਟੀਵੀ ਪਰ ਚੱਲ ਰਹੀ ਹੈ, ਟੀਵੀ ਤੇ ਉਹ ਐਫ ਆਈ ਆਰ ਦੀ ਫੋਟੋ ਕਾਪੀ ਤੱਕ ਚੱਲ ਰਹੀ ਹੈ, ਉਸਦੀ ਕਾਪੀ ਹੈ ਆਪਾਂ ਕਰਵਾਈਏ ਤੁਸੀਂ ਕੋਈ ਦੇਖੋ ਪੀਐਮ ਕੀ ਰਿਪੋਰਟ ਹੋ, ਪੀਐਮ ਕੀ ਰਿਪੋਰਟ ਉਹ ਵੀ ਆ ਜੂਗੀ, ਉਹ ਵੀ ਐਫ ਆਈ ਆਰ ਉਹ ਵੀ ਮਗਾਈ, ਪੀਐਮ ਦੀ ਕਾਪੀ ਨਹੀਂ ਹੈ ਭਾਈ, ਉਹ ਵੀ ਮਗਾ ਦੇਤੇ ਹੈ, ਔਰ ਉਹ ਯਦਿ ਕਿਸੇ ਕੋ ਕੋਈ ਡਾਊਟ ਹੈ ਤੋ ਉਸਕਾ ਪੜ ਲੋ, ਇੱਕ ਇੱਕ ਚੀਜ਼ ਮਿਲਾਨ ਕਰ ਲੋ, ਆਪਕੇ ਸਾਹਮਣੇ ਸਭ ਕੁਝ ਹੈ ਜੀ, ਕੋਈ ਜੋ ਵੀ ਤੁਹਾਡਾ ਡਾਊਟ ਹੈ ਨਾ ਭਾਈ, ਡਾਊਟ ਦੀ ਸਥਿਤੀ ਨਹੀਂ ਹੋਣੀ ਚਾਹੀਏ ਬਸ, ਹਾਂ ਇੱਕ ਮਿੰਟ ਮੇਰੀ ਗੱਲ ਸੁਣੋ, ਇਹ ਨਹੀਂ ਇਹਨੂੰ ਤੋ ਹਟਾਓ, ਜੋ ਆਪ ਲੈ ਕੇ ਆਮ ਇਨਸੇ ਬਾਤ ਕਰ ਰਹੇ ਹੈ, ਆਪਸੇ ਬਾਅਦ ਮੇ ਕਾਲ ਕਰ ਲेंगे, ਆਪ ਲੋਗ ਮੀਡੀਆ ਕਾ ਔਰ ਆਪਸੇ ਬਾਤ ਅਲਗ ਅਲਗ ਹੋਤੀ ਹੈ, ਯਾ ਆਪ ਇੱਕ ਵਾਰ ਕਰ ਲੋ, ਯਾ ਇਨਸੇ ਬਾਤ ਕਰ ਲੈਣੇ ਤੋ ਜਿੰਨੇ ਵੀ ਕਰ ਲੈਣੇ ਦੀ ਫਿਰ ਆਪਸੇ ਬਾਤ ਕਰ, ਇਹ ਤੁਹਾਨੂੰ ਕਿਸੇ ਵੀ ਚਿੰਤਾ ਹੈ दोनों अधिकारी जो ने, एक डीएम साहब खड़े ने जिले के, दूजे ये लखनऊ तो आए ने, ठीक, इन्हों का कहना कि असी संस्कार तो पहला पहला थोनों हर हाल च दवांगे, बस आप अपनी तैयारी करी दे रहे हैं भाई, बताया मेरे को बुलाया, आने में समय लगता है, 5-10-15-20 मिनट लगते हैं दादा, नहीं तो की नहीं होया सीगा, जब इतनी जिम्मेदारी लेते हो हम ऐसे ऐसे खड़े होकर नहीं बोल सकते जी, पांच की होना है भाई, बाकी थोड़ी मर्जी है, नहीं कराना चाहो आज रखिए रख दें, आप कोई गल थोड़े नाल है शुरू करवाइए, हम ਬੱਕੂ ਜਿੱਦਾਂ ਮਰਜ਼ੀ ਹੈ, ਨਹੀਂ ਉਹ ਤਾਂ ਜਿਹੜਾ ਹੋ ਜਾਣਾ ਤੂੰ ਉਤਨਾ ਕਰਾ, ਹੈਂਡਓਵਰ ਕੋਈ ਚੀਜ਼ ਹੋਏਗੀ ਨਹੀਂ, ਸਾਡੇ ਹੈਂਡਓਵਰ ਕੋਈ ਹੋਏਗਾ ਨਹੀਂ, ਸਭ ਹੋਏਗਾ ਇਹਨਾਂ ਦੀ ਗੱਲ, ਇਹਨਾਂ ਤੋਂ ਇਹਨਾਂ ਯਕੀਨ ਤਾਂ ਕਰੋਗੇ,
नुकसान वैसे भी परिवार का बच्चे का जो कोई भरपाई नहीं कर सकता मेरे ख्याल जिन्ना टाइम लगता एफ आई आर पहले मंगा लो इन्हों दे लो 10 मिनट होर दिने आप अद्धा घंटा कोई गल नहीं बच्चा अद्धे घंटे बाद कर लांगे उसके पहले पहले करा देंगे संस्कार के पहले करेंगे तब तक बंद करिए बंद करें तो बोलो इतना तब तो बोल रहा हूँ और क्या चाली 45 मिनट तो वैसे भी लग जाएगा 15-20 मिनट पहले बोला तो शुरू करो तो आ ही रहे इन्हें यकीन करो छोटे उम्मीद करते कोऑपरेट हो लेकिन हो नहीं रहे ਤੁਹਾਡੇ ਨੂੰ ਕੋਪਰੇਟ ਹੋਣੀ ਅਸੀਂ ਤੁਹਾਨੂੰ 3 ਚੀਜ਼ਾਂ ਕਹੀਆਂ ਮੈਂ ਤੁਹਾਨੂੰ ਪ੍ਰੋਮਿਸ ਕਰਤਾ ਵੀ ਹਾਂ ਵੀ 3 ਚੀਜ਼ਾਂ ਅਸੀਂ ਕਰ ਰਹੇ ਹਾਂ ਉਦੋਂ ਬਾਅਦ ਵੀ ਜੇ ਫਿਰ ਤੁਸੀਂ ਇਹੀ ਚੀਜ਼ਾਂ ਕਰਨਾ ਤਾਂ ਇਹ ਗੱਲ ਚੰਗੀ ਨਹੀਂ ਮੈਂ ਤੁਹਾਨੂੰ ਜਦੋਂ ਵਿਸ਼ਵਾਸ ਦਵਾ ਰਿਹਾ ਹਾਂ ਤਾਂ ਕਿਸੇ ਦਾ ਭਰੋਸਾ ਕਰੋਗੇ ਹੁਣ ਤੁਹਾਨੂੰ ਕਾਹਦਾ ਭਰੋਸਾ ਚਾਹੀਦਾ ਜੇ ਤੁਸੀਂ ਫਿਰ ਵੀ ਨਹੀਂ ਕਰ ਰਹੇ ਤਾਂ ਮਤਲਬ ਇਹ ਵੀ ਤੁਹਾਡੇ ਵਿਸ਼ਵਾਸ ਜਬ ਹੋ ਜਾਂਦਾ ਅਸੀਂ ਜੋ ਡਟ ਕੇ ਕਹਿ ਰਹੇ ਹਾਂ ਵਿਸ਼ਵਾਸ ਹੁੰਦਾ ਮੈਂ ਕੋਈ ਮੈਂ ਕੋਈ ਇੱਧਰ ਉੱਧਰ ਕੀਤੀ ਨਹੀਂ ਮੈਂ ਡਟ ਕੇ ਕਹਿ ਰਿਹਾ ਜੀ ਵਿਸ਼ਵਾਸ ਜਦੋਂ ਆਪਾਂ ਨੂੰ ਇਸ ਇਹਨਾਂ ਸਰਕਾਰਾਂ ਤੇ ਵਿਸ਼ਵਾਸ ਨਹੀਂ ਹੈਗਾ ਸਾਰਾ बाद पर इनी साडी बेनती आ कि सानू इह समझाओ कि जिहड़ी एफ आई आर वो एम एल आर तो बाद च कटी जांदी कि पहला ही एफ आई आर जी पहला कटी जा चुकी गल दिखा दे जी ते की धारावां लगी इहनां च जी साडे कोल नहीं आई चलो असीं लै लैणे कोई गल नहीं दूजी गल जिहड़ी जी पोस्टमार्टम रिपोर्ट है मेरे ख्याल देखो किन्ने बजे तक आओ 10-15 मिनट ठीक है सर 10-15 मिनट तक क्योंकि हुण तक का जो इतिहास रहा यही आ सानू जो जो असीं सोचदे आ ओह इह आ कि इस केस नूं जिस तरीके नाल ਲਾਇਆ ਜਾ ਰਿਹਾ ਹੈ ਕਿ ਉੱਥੋਂ ਨਿਕਲਣ ਲੱਗੇ ਸੀ ਭੱਜ ਕੇ ਉੱਥੇ ਬੰਦੇ ਥੱਲੇ ਆ ਗਏ ਇਹ ਐਕਸੀਡੈਂਟ ਕੇਸ ਜਿਹੜਾ ਸ਼ੋਅ ਕਰ ਸੋਸ਼ਲ ਮੀਡੀਆ ਤੇ ਵਰਜਨ ਵਗੈਰਾ ਇਹ ਛੱਡ ਦੋ ਜਦੋਂ ਤਫਤੀਸ਼ ਦੇ ਵਿੱਚ ਬਿਆਨ ਹੋਣਗੇ ਉਹ ਬਿਆਨ ਮੈਨੇ ਰੱਖਾਂਗੇ ਜੋ ਸੋਸ਼ਲ ਮੀਡੀਆ ਕਿਸੇ ਨੇ ਬਿਆਨ ਦਿੱਤਾ ਤੇ ਕੀ ਕਹਤੋ ਕਿਤੇ ਉਹਦੇ ਕੋਈ ਮੈਨੇ ਮੈਂ ਮੇਰੀ ਗੱਲ ਸਾਫ ਐਫ ਆਈ ਆਰ ਕੱਟੀ ਜੋਗੀ ਤਾਂ ਹੀ ਬਿਆਨ ਹੋਣਗੇ ਐਫ ਆਈ ਆਰ ਕੱਟੀ ਜਾ ਚੁੱਕੀ ਨਾ ਤਾਂ ਹੀ ਕੱਟੀ ਹੋਈ ਹੈ ਟੀਵੀ ਤੇ ਚੱਲ ਰਹੀ ਹੈ ਜੀ ਫੋਟੋਕਾਪੀ ਚੱਲ ਰਹੀ ਹੈ ਜਦੋਂ ਐਫ ਆਈ ਆਰ ਹੋਈ ਹੈ ਦੇ ਚੁੱਕੇ ਹੈ ਪੋਸਟਮਾਰਟਮ ਹੋ ਜਾ ਤੁਸੀਂ ਮੰਨਦੇ ਹੋ ਹਾਂ ਅਭੀ ਮੁਕਾ ਰਹੇ ਦੱਸ ਭੇਜ ਦਿਆ ਤਾਂ ਮੈਂ ਤਾਂ ਕੀ ਕਹਿ ਰਿਹਾ ਪੋਸਟਮਾਰਟਮ ਹੋਇਆ ਤੁਸੀਂ ਤਾਂ ਮੰਨਦੇ ਹੋ ਠੀਕ ਹੈ ਸਾਡੀ ਗੱਲ ਤੁਹਾਨੂੰ ਕਾਰ ਪੋਸਟਮਾਰਟਮ ਵੀ ਤਾਂ ਮੰਨ ਰਹੇ ਹਾਂ ਸਰ ਇਹ ਵੀ ਤੁਹਾਨੂੰ ਪਤਾ ਵੀਡੀਓਗ੍ਰਾਫੀ ਹੋਇਆ ਤਾਂ ਹੀ ਟਾਈਮ ਲੱਗਿਆ ਗੱਲ ਬਿਲਕੁਲ ਤਾਂ ਫਿਰ ਕਿਵੇਂ ਰਿਪੋਰਟ ਸੀ ਪਰ ਸਰ ਅਸੀਂ ਕਹਿੰਦੇ ਆ ਵੀ ਤੁਹਾਨੂੰ ਵੀ ਪਤਾ ਹੈ ਕਿ ਨਿਤ ਟੀਵੀ ਚੈਨਲਾਂ ਦੇ ਤੁਹਾਡੇ ਵਿਭਾਗ ਦੇ ਵਿੱਚ ਵੀ ਵੱਡੇ ਵੱਡੇ ਅਫਸਰ ਕੀ ਕਿੰਨਾ ਕੁਝ ਹੋ ਰਿਹਾ ਜੀ ਮੇਰੇ ਸੀ ਨਹੀਂ ਤੁਹਾਡੇ ਤੇ ਮੇਰੀ ਗੱਲ ਸੁਣੋ ਵੀਡੀਓਗ੍ਰਾਫੀ ਹੋਈ ਨਾ ਤੁਹਾਨੂੰ ਪਤਾ ਵੀਡੀਓਗ੍ਰਾਫੀ ਚ ਵੀਡੀਓ ਪੋਸਟਮਾਰਟਮ ਹੋਇਆ ਸਾਰੇ ਜਦੋਂ ਸਰਕਾਰਾਂ ਦੀ ਗੱਲ ਬਣੀ ਨਾ ਉਦੋਂ ਰਿਪੋਰਟਾਂ ਵੀ ਬਦਲੀਆਂ ਜਾਂਦੀਆਂ ਨੇ ਬਹੁਤ ਖੁਸ਼ ਹੁੰਦਾ ਜੀ ਉਹਦਾ ਵੀਡੀਓਗ੍ਰਾਫੀ ਸੁਣੋ ਨਹੀਂ ਇਹ ਇੱਥੇ ਗਲਤਫਹਿਮੀ ਹੈ ਅਸੀਂ ਨਹੀਂ ਕਹਿੰਦੇ ਹੋਇਆ ਕਿਹਾ ਹੋ ਜਾਂਦਾ ਹੈ ਫਿਰ ਗੱਲ ਕਰਨੀ ਕਾ ਤੂੰ ਇਤਨਾ ਬੋਲ ਲਾਉ ਫਿਰ ਉਹ ਗੱਲ ਸਾਰਾ ਰਿਪੋਰਟ ਹੋਈ ਨਹੀਂ ਤਾਂ ਹੀ ਸਾਨੂੰ ਪਤਾ ਲੱਗੇਗਾ ਨਾ ਵੀ ਉਹਦੀ ਡੈਸਕ ਜਿਹੜੀ ਉਹ ਕਿਵੇਂ ਹੋਈ ਹੈ ਪਹਿਲੇ ਪਹਿਲੇ ਹਮ ਦਿਖਾ ਦੇਂਗੇ ਮੈਂ ਤੁਹਾਨੂੰ ਕੀ ਗੱਲ ਲੱਗੀ
15 ਤੋਂ ਲੈ ਕੇ 20 ਮਿੰਟ ਚ ਰਿਪੋਰਟ ਆ ਜਾਊਗੀ ਠੀਕ ਹੈ ਸਰ ਹਾਏ ਤੁਸੀਂ ਬੋਡੀ ਜਿਵੇਂ ਲਾਹੋਗੇ ਠੀਕ ਹੈ ਸੋਬਾ ਟਾਈਮ ਤਾਂ ਲੱਗਦਾ ਨਾ ਹਾਂ ਲੱਗੂਗਾ ਜੀ ਬਿਲਕੁਲ ਬਿਲਕੁਲ ਉਹੀ ਮੈਂ ਕਹਿ ਰਿਹਾ ਤੋ ਸ਼ੁਰੂ ਕਰਾਓ ਤੇ ਰਿਪੋਰਟ ਵੀ ਆ ਕੋਈ ਨਹੀਂ ਤੇਰੇ ਬਾਅਦ ਜਿਵੇਂ ਰੋਜ਼ ਆ ਜਾਂਦੇ ਜਿਵੇਂ ਦੀ ਹੈ ਉਵੇਂ ਦੀ ਪਈ ਹੈ ਹਾਏ ਤੱਕ ਕੋਈ ਨਹੀਂ ਕੀਤਾ ਨਾ ਮੈਂ ਤਾਂ ਹੀ ਕਹਿ ਰਿਹਾ ਵੀ ਸ਼ੁਰੂ ਕਰਾਓ ਤੇ ਉਧਰ ਉਹ ਵੀ ਆ ਰਿਹਾ ਅਸੀਂ ਆਪਣਾ ਕੰਮ ਕਰਾਂ ਤੁਸੀਂ ਆਪਣਾ ਕੰਮ ਕਰੋ ਇਹ ਸ਼ੁਰੂ ਕਰਾਓ ਭਾਈ ਕੱਲ ਦੇ ਚੁੱਕਾ ਹਾਂ ਸਭ ਨੂੰ ਹੋਇਆ ਸੀ ਪਿਤਾ ਦਾ ਤੁਹਾਡੇ ਕੋਲ ਹੈ ਨਹੀਂ ਕਿੱਥੇ ਉਹਨਾਂ ਦੇ ਪਿਤਾ ਜੀ ਕਿੱਥੇ ਸਾਨੂੰ ਐਪਲੀਕੇਸ਼ਨ ਦੇ ਲਿਖ ਕੇ ਅਸੀਂ ਉਸੇ ਨਾਲ ਅਟੈਚ ਕਰ ਦਾਂਗੇ ਤੇ ਉਹ ਐਪਲੀਕੇਸ਼ਨ ਲੈ ਲਈ ਉਹ ਬਾਅਦ ਸਾਨੂੰ ਕੋਈ ਸਾਈਨ ਰਿਸੀਵ ਕਰ ਨਹੀਂ ਦਿੱਤਾ ਉਹਨਾਂ ਨੇ ਉੱਥੇ ਕੀ ਹੋਇਆ ਮੈਨੂੰ ਇਹ ਨਹੀਂ ਪਤਾ ਨਹੀਂ ਮੈਂ ਉਹ ਕਹਿੰਦਾ ਨਾ ਕਿ ਤੁਸੀਂ ਕੰਮ ਸ਼ੁਰੂ ਕਰੋ ਅਸੀਂ ਜਿੰਨਾ ਜਿਹਾ ਰਿਪੋਰਟ ਨਹੀਂ ਆ ਜਾਂਦੀ ਉਹਨਾਂ ਚ ਚੁੰਚਾ ਨਹੀਂ ਕਰੋ कोई गल कोई पढ़ते।